Me when I come to Pakistan after 1 year. का स्टोरी है, मैं वापस आई गया रामियो। ਕਿਸੇ ਦਾ ਪੁੱਤਰ ਪਰਦੇਸ ਆ ਜਾਏ ਨਾ ਤੇ ਲੋਕਾਂ ਦੀਆਂ ਗੱਲਾਂ ਹੁੰਦੀਆਂ ਕਿ ਹੁਣ ਤੇ ਬਾਲੇ ਸੌਖੇ ਹੋ ਗਏ, ਹੁਣ ਤੇ ਇਹਨਾਂ ਦਾ ਪੁੱਤਰ ਪਰਦੇਸ ਚਲਾ ਗਿਆ, ਹੁਣ ਇਹ ਪੈਸਿਆਂ ਵਿੱਚ ਖੇਡਣਗੇ। ਪਰ ਉਹਨਾਂ ਦੇ ਮਾਪਿਓ ਦੀ ਫੀਲਿੰਗ ਕੋਈ ਨਹੀਂ ਸਮਝਦਾ। ਮਾਪਿਓ ਦੇ ਕੀ ਜਜ਼ਬਾਤ ਹੁੰਦੇ ਕਿ ਆਪਣਾ ਪੁੱਤਰ ਜਵਾਨ ਕਰਕੇ ਪਰਦੇਸ ਜਲਲਾ ਭੇਜਦੇ। ਉਹਨਾਂ ਦੇ ਜਜ਼ਬਾਤ ਹੁੰਦੇ ਕਿ ਲੱਖ ਤੇ ਜਿਗਰ ਦੇ ਟੋਟਿਆਂ ਨੂੰ ਓਏ ਸੌਖਾ ਨਹੀਂ ਪਰਦੇਸ ਰਵਾਨ ਕਰਨਾ, ਪਾਲੇ ਨਾਜ਼ਾਂ ਅੰਦਾਜ਼ਾਂ ਨਾਲ ਹੋਣ ਜਿਹੜੇ ਪੇਸ਼ ਉਹਨਾਂ ਦੇ ਸਖਤ ਇਮਤਿਹਾਨ ਕਰਨਾ। ਓਏ ਕੱਖ ਭੰਨੀ ਤੇ ਜਿਨ੍ਹਾਂ ਨੇ ਦੋ ਕੀਤੇ, ਮੁਸ਼ਕਿਲ ਉਹਨਾਂ ਲਈ ਮੁਸ਼ਕਿਲ ਆਸਾਨ ਕਰਨਾ, ਬਰਕੀ ਹੱਥ ਕਲੇਜੇ ਤੇ ਰੱਖ ਕੇ ਤੇ ਉਹ ਪੈਦਾ ਦੂਰੇ ਪੁੱਤਰ ਜਵਾਨ ਕਰਨਾ।